सरकार एक पासे कह रही है रंगला पंजाब बनाता, थोनू रंगला पंजाब कदे नजर आउंदा जी? रंगला पंजाब कहदा जी, इह तां कंगला पंजाब बन गया जी। हुण उरे तां सानू 40-45 रुपये मालक नूं मिलदा गा फुट रेता, फिर उहदी मार सारे कम्मां ते वी पै रही है जी। इन्नी मार किसे सरकार वेले नहीं पई जी जिन्नी आ मार झाड़ू वाले दी वरती। इह जी दोष है जी, उहदा कोई कम्म नहीं चला, सरकारी कम्म उहने सारे बंद कर दे। कोई नलियां नालियां गलियां दे कम चलते थे, पिंडां दे कम चलते थे, सारे ठप ने। पिछले बार डिपुआं च रौला पिया भी जिहड़ी फ्री वाली कणक आ उह अमीरां नूं चुकाती, गरीबां नूं मुल वाली दिंदे। 30% लोक रह गए जी उह चों, गरीब लोक दी जिहड़े उह रह गए, जिहड़े अमीर ते उहनां दे घरां बग्गी कणक। 2 महीने हो गए जी गल मुकाओ जी, हाड़ी वी ऐं लंघी बस उद्दे दी वेली आ। सत श्री अकाल जी, तुसीं देख रहे हो D5 चैनल पंजाबी, मैं इकबाल सिंह फग्गूवाला। जिथे महंगाई ने गरीबां दा लक तोड़ रखिया, हर एक बंदे नूं एहसास कराता भी महंगाई की हुंदी है, महंगाई दे जिहड़े रेट ने उह असमानी चढ़े हुए ने। इत्थे असीं खड़े अज हिंदुस्तान भवन सारी मजदूर यूनियन, जिहड़े मजदूर इत्थे कदे देखण नूं नहीं मिलदे थे, कम कार खुल्ला चलदा हुंदा सी, इक अद्धा मजदूर जिहड़े लोड़ पैंदी सी उही इत्थे मसा प्राप्त हुंदा सी, पर अज उरे सौवां दी गिणती सैकड़ां दी गिणती विच खड़े ने मजदूर, इहनां नूं कम नहीं मिलदा। पुछ लैंदे आ, हांजी बई जी, की नाम आ तुहाडा? दस्सो की नाम आ जी? ਕਰਮ ਸਿੰਘ। ਕਿਉਂ ਮਜ਼ਦੂਰੀ ਨਹੀਂ ਮਿਲੀ ਨਾ ਜੀ? ਨਾ ਅੱਜ ਕੀ 2 ਮਹੀਨੇ ਹੋ ਗਏ ਜੀ ਗੱਲ ਮੁਕਾਓ ਜੀ, ਹਾੜੀ ਵੀ ਐਂ ਲੰਘੀ ਬਸ ਉਦੇ ਦੀ ਵਿਹਲੀ ਆ ਜੀ। ਸਰਕਾਰ ਤਾਂ ਕਹਿੰਦੀ ਆ ਵੀ ਵਾਧੂ ਕੰਮ ਦੇ ਰਿਹਾ, ਸਾਰਾ ਕੁਛ ਸਸਤਾ ਕਰਤਾ, ਬਿਜਲੀ ਦਾ ਕੋਈ ਰੁਜ਼ਗਾਰ ਨਹੀਂ ਹੈਗਾ ਜੀ। ਬੱਚੇ 10-10 ਦਿਨਾਂ ਬਾਅਦ ਇੱਕ ਇੱਕ ਦਿਹਾੜੀ ਲੱਗ ਜਾਂਦੇ, ਬੱਚੇ ਮਸਾਂ ਪਾਲਦੇ ਆ ਜੀ, ਬਾਕੀ ਇੱਥੇ ਖੜੇ ਰਹਿੰਦੇ ਆ, ਦੇਖੀ ਜਾਂਦੇ ਆ ਕੋਈ ਆਊਗਾ ਲੈ ਕੇ ਜਾਊਗਾ ਸਾਨੂੰ, ਬਸ ਔਖਾ ਹੀ ਆ ਜੀ ਗੁਜ਼ਾਰਾ। ਸਰਕਾਰ ਇੱਕ ਪਾਸੇ ਕਹਿ ਰਹੀ ਹੈ ਵੀ ਰੰਗਲਾ ਪੰਜਾਬ ਬਣਾਤਾ, ਤੁਹਾਨੂੰ ਰੰਗਲਾ ਪੰਜਾਬ ਕਦੇ ਨਜ਼ਰ ਆਉਂਦਾ? ਕਾਹਨੂੰ ਜੀ ਰੰਗਲਾ ਪੰਜਾਬ ਕਾਹਦਾ ਜੀ, ਇਹਦਾ ਕੰਗਲਾ ਪੰਜਾਬ ਬਣ ਗਿਆ ਜੀ, ਇਹਦਾ ਕੰਗਲਾ ਪੰਜਾਬ ਬਣ ਗਿਆ ਜੀ, ਰੰਗਲਾ ਪੰਜਾਬ ਨਹੀਂ ਜੀ। ਮਾਨ ਦੀ ਬਣੀ ਹੈ, ਉੱਧਰ ਦੀ ਬੇਰੁਜ਼ਗਾਰੀ ਹੋ ਗਈ, ਕਿਉਂ ਹੋ ਗਈ ਨਹੀਂ ਰਿਹਾ ਸਾਨੂੰ ਕੋਈ ਕੰਮ ਕਾਰ, ਸਾਰੇ ਠੱਪ ਨੇ, ਪਿੰਡਾਂ ਦੇ ਕੰਮ ਠੱਪ ਨੇ, ਉਰੇ ਦੇ ਜੂਨੀਅਰ ਦੇ ਕੰਮ ਠੱਪ ਨੇ, ਅਸੀਂ ਰੋਟੀਆਂ ਬਣਾ ਕੇ ਘਰੋਂ ਆ ਜਾਂਦੇ ਹਾਂ, ਕੰਮ ਮਿਲਦਾ ਨਹੀਂ। ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਰੇਤਾ 5 ਰੁਪਏ ਸਸਤਾ ਕਰਤਾ, ਕੋਈ ਸਸਤਾ ਨਹੀਂ ਕਰਿਆ ਜੀ, ਮਹਿੰਗਾਈ ਉਦੋਂ ਵੀ ਜ਼ਿਆਦਾ ਹੋ ਗਈ। ਹੁਣ ਤਾਂ 45 ਰੁਪਏ ਫੁੱਟ ਮਿਲਦਾ ਜੀ ਰੇਤਾ, 45 ਰੁਪਏ ਫੁੱਟ ਮਿਲਦਾ ਜੀ ਸਮਾਂ 'ਤੇ, ਪਹਿਲਾਂ ਜਿਹੜਾ 30-35 ਮਿਲਦਾ ਹੁੰਦਾ ਸੀਗਾ, ਉਹਦੇ ਨਾਲ ਹੋਰ ਬੇਰੁਜ਼ਗਾਰੀ ਵੱਧ ਗਈ ਜੀ, ਕੋਈ ਕੰਮ ਨਹੀਂ ਚਲਾਉਂਦਾ। ਕਿਉਂਕਿ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਰੇਤਾ ਲਿਆਓ ਆਪ ਚੱਕ ਲਿਆਓ, 5 ਰੁਪਏ ਆਪ। ਹੁਣ ਜੀ ਕਿਹੜਾ ਆਮ ਬੰਦਾ ਜਾਂਦਾ ਗਾ, ਹੁਣ ਗੱਡੀਆਂ ਦੀਆਂ ਢੋ ਢੁਆਈਆਂ ਨੇ, ਉਹ ਸਾਰਾ ਖਰਚਾ ਅਗਲਾ ਪਾਉਂਦਾ ਹੈ। ਹੁਣ ਉਰੇ ਤਾਂ ਸਾਨੂੰ 40-45 ਰੁਪਏ ਆ ਮਾਲਕ ਨੂੰ ਮਿਲਦਾ ਗਾ ਫੁੱਟ ਰੇਤਾ, ਫਿਰ ਉਹਦੀ ਮਾਰ ਹੁਣ ਸਾਰੇ ਕੰਮਾਂ 'ਤੇ ਵੀ ਪੈ ਰਹੀ ਹੈ ਜੀ। ਬਜ਼ੁਰਗੋ, ਕਿਉਂ ਪਿਛਲੇ ਕਾਫੀ ਉਮਰ ਹੋ ਗਈ ਤੁਹਾਡੀ, 60 ਸਾਲ ਦੇ ਕਰੀਬ ਹੋਊਗੀ, ਕੀ ਲੱਗਦਾ ਵੀ ਇੰਨੀ ਮਾਰ ਕਦੇ ਪਈ ਆ? ਇੰਨੀ ਮਾਰ ਕਿਸੇ ਸਰਕਾਰ ਵੇਲੇ ਨਹੀਂ ਪਈ ਜੀ ਜਿੰਨੀ ਆ ਮਾਰ ਝਾੜੂ ਵਾਲਿਆਂ ਦੇ ਵਰਕਰ ਪੈ ਰਹੀ। ਇਸ ਵਿੱਚ ਭਗਵੰਤ ਮਾਨ ਦਾ ਕੀ ਦੋਸ਼ ਆ? ਇਹ ਜੀ ਦੋਸ਼ ਹੈ ਜੀ, ਉਹਦਾ ਕੋਈ ਕੰਮ ਨਹੀਂ ਚੱਲਿਆ, ਸਰਕਾਰੀ ਕੰਮ ਉਹਨੇ ਸਾਰੇ ਬੰਦ ਕਰਤੇ, ਕੋਈ ਨਲੀਆਂ ਨਾਲੀਆਂ ਗਲੀਆਂ ਦੇ ਕੰਮ ਚੱਲਦੇ ਤੇ, ਪਿੰਡਾਂ 'ਚ ਕੰਮ ਚੱਲਦੇ ਤੇ, ਸਾਰੇ ਠੱਪ ਨੇ। ਜਿਹੜਾ ਪਹਿਲਾਂ ਦਿਹਾੜੀ ਤੁਹਾਨੂੰ ਮਿਲਦੀ ਸੀ, ਹੁਣ ਦਿਹਾੜੀ ਮਿਲਦੀ ਹੈ? ਨਾ ਦਿਹਾੜੀ ਨਹੀਂ ਜੀ ਮਿਲਦੀ, ਅਸੀਂ ਆਉਂਦੇ ਹਾਂ ਇੱਥੋਂ ਬਹਿ ਕੇ ਮੁੜ ਜਾਂਦੇ ਹਾਂ ਸਾਰਾ ਸਾਰਾ ਦਿਨ। ਹਾਂਜੀ, ਕਿਵੇਂ ਗੁਜ਼ਾਰਾ ਚੱਲਦਾ? ਗੁਜ਼ਾਰਾ ਦਾ ਕਿਹੜਾ ਚੱਲਣਾ ਜੀ, ਕੰਮ ਬੇਰੁਜ਼ਗਾਰੀ ਵੱਧ ਗਈ, ਜਿਵੇਂ ਜ਼ਿਮੀਂਦਾਰਾਂ ਨੂੰ ਸਹੂਲਤ ਦਿੰਦੀ ਹੈ ਗੌਰਮੈਂਟ, ਸਾਨੂੰ ਮਜ਼ਦੂਰਾਂ ਨੂੰ ਵੀ ਦੇਣੀ ਚਾਹੀਦੀ ਹੈ। ਹੈ ਜੀ, ਜਿਵੇਂ ਹੁਣ ਕਹਿ ਰਹੇ ਨੇ ਵੀ 15,000 ਕਿੱਡੇ ਦਾ ਮਿਲੂਗਾ ਜ਼ਿਮੀਂਦਾਰ ਨੂੰ, ਮਜ਼ਦੂਰਾਂ ਨੂੰ ਵੀ ਘਾਟਾ ਪਿਆ, ਉਹ ਗੱਲ ਦਾ ਵੀ ਮਜ਼ਦੂਰਾਂ ਬਾਰੇ ਆਇਆ ਕੋਈ ਇੱਥੇ? ਭਗਵੰਤ ਸਿੰਘ ਮਾਨ ਤਾਂ ਕਹਿੰਦਾ ਵੀ 1500 ਰੁਪਇਆ ਉਹਨੂੰ ਵੀ ਦਿਆ ਕਰਾਂਗੇ। ਸਾਡੇ ਦੱਸੋ ਵੀ ਕਿਹੜੇ ਬੰਦੇ ਦਾ ਉਹਨਾਂ ਨੇ ਕਿਹਾ ਵੀ ਇਹਨੂੰ ਮਿਲਣਗੇ ਪੈਸੇ? ਕਿਸੇ ਬੰਦੇ ਦਾ ਕਹਿ ਤਾਂ ਦਿੱਤਾ ਨਾ, ਇੱਥੇ ਆ ਕੇ ਕਿਸੇ ਨੂੰ ਕਹੇ ਵੀ ਕੋਈ ਸਰਕਾਰੀ ਮੁਲਾਜ਼ਮ ਆਵੇ, ਭਾਈ ਭਰੋਸਾ ਦਵਾ ਵੀ ਸਾਨੂੰ ਵੀ ਤੁਹਾਨੂੰ ਵੀ ਮਿਲੂਗਾ। ਜੇ ਸਰਕਾਰੀ ਮੁਲਾਜ਼ਮ ਭਰੋਸਾ ਦਵਾ ਦਿੰਦਾ ਤਾਂ ਤੁਹਾਨੂੰ ਮਿਲ ਜੂਗਾ ਉਹ ਪੈਸੇ? ਨਹੀਂ, ਜੇ ਲਿਖਤੀ ਰੂਪ 'ਚ ਕਿਸੇ ਨੂੰ ਕਹਿਣ ਵੀ ਹਾਂ ਭਾਈ ਲਿਖਾਓ, ਜਾਂ ਕੋਈ ਕਾਪੀ ਬਣਾਉਣ ਕੁਛ ਬਣਾਉਣ ਵੀ ਤੁਸੀਂ ਮਜ਼ਦੂਰ ਹੋ, ਤੁਹਾਨੂੰ 6 ਮਹੀਨਿਆਂ ਬਾਅਦ ਬੇਰੁਜ਼ਗਾਰੀ ਭੱਤਾ ਮਿਲੇ, ਕੁਛ ਮਿਲੇ ਤਾਂ ਨਾ ਕੁਛ ਕਹਿਣ ਨਾਲ ਇਕੱਲੇ ਨਾਲ ਕੀ ਬਣੂਗਾ? ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਕਿਵੇਂ ਦਾ ਗੁਜ਼ਾਰਾ ਚੱਲਦਾ? ਉਦੋਂ ਗੁਜ਼ਾਰਾ ਵਧੀਆ ਚੱਲਦਾ ਜੀ। ਫਿਰ ਕਾਂਗਰਸ ਦੀ ਆ ਗਈ, ਫਿਰ ਕਿਵੇਂ ਚੱਲਿਆ? ਉਦੋਂ ਵੀ ਮਾੜਾ ਮੋਟਾ ਠੀਕ ਸੀ, ਹੁਣ ਜਮੀ ਪੱਠਾ ਬਹਿ ਗਿਆ। ਭਗਵੰਤ ਸਿੰਘ ਮਾਨ ਕਹਿੰਦੇ ਰੇਤਾ 5 ਰੁਪਏ ਕਰਤਾ, ਕਹਿਣ ਨਾਲ ਕੀ ਬਣਦਾ ਜੀ? ਕੌਣ ਲੈ ਕੇ ਆਊਗਾ, ਕਿਹਦੇ ਕੋਲ ਟਰਾਲੀਆਂ ਨੇ, ਕਿਹਦੇ ਕੋਲ ਸਾਧਨ, ਕਿਹਦੇ ਕੋਲ ਆ? 50% ਬੰਦਿਆਂ ਕੋਲ ਸਾਧਨ ਨਹੀਂ ਹੈਗੇ, ਕਿੱਥੋਂ ਲਿਆਉਣਗੇ ਸਰ ਰੇਤਾ? ਉਹ ਜਿਹੜਾ ਗਰੀਬ ਬੰਦੇ ਨੇ ਕੋਈ ਨੇ ਕਮਰਾ ਪਾਉਣਾ ਇੱਕ, ਉਹਨਾਂ ਦਾ 40 ਰੁਪਏ ਕਿਲੋ ਮਿਲ, 40 ਰੁਪਏ ਫੁੱਟ ਮਿਲ ਰਿਹਾ ਨਾ ਰੇਤਾ?
किन्ने समय तो दिहाड़ी मिलती है? दिहाड़ी 15 दिन च 2 मिल सकती है, 1 मिल जाती है, महीने च 4 लग जाते हैं, 5 लग जाते हैं। जिहड़ी बिजली सस्ती करती फ्री करती ओहदे नाल फायदा होया कोई? ओहदे नाल फायदा की होया जी, कल्ली बिजली नूं की करांगे, बच्चे तां पालने ने, रोजगारी नाल पैसे नाल पालणगे ना, महंगाईआं होर चीज़ां दी किन्नी। बच्चे बिजली नाल नहीं पलदे, बच्चे आटा खाण नूं मंगदे ने, खुराक मंगदे ने खाण नूं, उहनां नूं पढ़ाई वास्ते पैसे चाहीदे ने, पर इन्हां नूं मजदूरी तक नहीं मिलती। हाँ जी, होर की तकलीफ आ रही है? तकलीफां सारियां ने जी, जिवें इह कहिंदे ने वी साध सानूं राशन मिलेगा, बिना कन्नी कणक तो की राशन मिलता कोई? पिछले बार डिपुआं च रौला पिया भी जिहड़ी फ्री वाली कणक आ उह अमीरां नूं चुकाती, गरीबां नूं मुल वाली दिंदे ने। हाँ जी, 30% लोक रह गए जी, उह चों गरीब लोक दी जिहड़े उह रह गए, जिहड़े अमीर सी उहनां दे घरां बग्गी कणक, क्यों गरीब तां पहलां तां ਇੱਥੇ ਆਉਂਦਾ ਕੰਮ ਦੇ, ਉਹ 'ਚ ਕੰਮ ਨਹੀਂ ਮਿਲਦਾ, ਫਿਰ ਉੱਥੇ ਭੱਜਿਆ ਜਾਂਦਾ, ਫਿਰ ਉਰੇ ਆਉਂਦਾ, ਜਦ ਨੂੰ ਕਹਿੰਦਾ ਨਹੀਂ ਵੰਡੀ ਗਈ, ਜਦ ਨੂੰ ਕਹਿੰਦੇ ਪਰਚੀਆਂ ਕੱਟੀਆਂ, ਪਰਚੀਆਂ ਹੀ ਨਹੀਂ ਕੱਟ ਰਹੇ। ਹਾਂਜੀ, ਜਦ ਨੂੰ ਕਹਿੰਦਾ ਨਹੀਂ ਵੰਡੀ ਗਈ, ਅੱਜ ਮਸ਼ੀਨ ਨਹੀਂ, ਕੱਲ੍ਹ ਨੂੰ ਆ ਜਾਓ, ਪਰਸੋਂ ਨੂੰ ਆ ਜਾਓ, ਖੱਜਲ ਖਵਾਰ ਕਰਦੇ ਨੇ, ਫਿਰ ਪਤਾ ਉਹਨਾਂ ਨੂੰ ਵੀ। ਤੁਹਾਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਜਦੋਂ ਪ੍ਰੋਗਰਾਮ ਚੱਲੂ ਤਾਂ ਕਿ ਇਹ ਪ੍ਰੋਗਰਾਮ ਪੰਜਾਬ ਦੇ ਮੁੱਖ ਮੰਤਰੀ ਵੀ ਦੇਖਣਗੇ, ਤੁਸੀਂ ਆਪਣੀਆਂ ਦਿੱਕਤਾਂ ਦੱਸੋ, ਤੁਹਾਨੂੰ ਕਿਹੜੇ ਕਿਹੜੇ ਆਉਂਦੀਆਂ ਦਿੱਕਤਾਂ? ਤਾਂ ਸਾਰੀਆਂ ਨੇ ਜੀ ਦਿੱਕਤਾਂ, ਹੁਣ ਕਣਕ ਦੀ ਕਹਿ ਰਹੇ ਹੋ ਤੁਸੀਂ ਵੀ ਇਹਨਾਂ ਨੂੰ ਸਰਵਾ ਕਰਨਾ ਚਾਹੀਦਾ ਵੀ ਕਿਹੜਾ ਹੱਕਦਾਰ ਹੈ ਕਣਕ ਦਾ, ਕਿਹੜਾ ਨਹੀਂ ਹੱਕਦਾਰ। 15 ਕਿੱਲੇ ਵਾਲੇ ਨੂੰ ਵੀ ਮਿਲ ਰਹੀ ਹੈ, ਕੋਠੀ ਵਾਲੇ ਨੂੰ ਵੀ ਮਿਲ ਰਹੀ ਹੈ, ਜਿਹੜਾ ਬੰਦਾ ਸਾਈਕਲ ਲੈ ਕੇ ਆਉਂਦਾ ਉਹਨੂੰ ਮਿਲਦੀ ਨਹੀਂ ਹੈਗੀ, ਬਹੁਤ ਲੋਕ ਰਹਿ ਗਏ ਅੱਜ ਕੀ ਕਣਕ ਨਹੀਂ। ਉਹ ਮਜ਼ਦੂਰਾਂ ਦਾ ਕਹਿਣਾ ਵੀ ਗੱਡੀਆਂ ਵਾਲੇ ਕਾਰਾਂ ਵਾਲੇ ਕਣਕ ਲੈ ਜਾਂਦੇ ਨੇ, ਜਿਹੜਾ ਬੰਦਾ ਸਾਈਕਲ 'ਤੇ ਜਾਂਦਾ ਗਰੀਬ ਆ ਉਹ ਲੇਟ ਹੁੰਦਾ, ਪਹਿਲਾਂ ਦਿਹਾੜੀ ਮਜ਼ਦੂਰੀ ਕਰਕੇ ਆਉਂਦਾ, ਜਦੋਂ ਜਾਂਦਾ ਡਿਪੂ 'ਤੇ ਉਹਨੂੰ ਰਾਸ਼ਨ ਤੱਕ ਨਹੀਂ ਮਿਲਦਾ। ਬਾਪੂ ਕੀ ਲੱਗਦਾ ਵੀ ਸਰਕਾਰ ਕੁਝ ਕਰ ਸਕਦੀ ਹੈ ਫਾਇਦਾ? ਨਹੀਂ ਸਰਕਾਰ, ਇਹ ਸਰਕਾਰ ਨਹੀਂ ਕੁਝ ਸਾਡਾ ਫਾਇਦਾ ਕਰ ਸਕਦੀ। ਚਾਵਾਂ ਨਾਲ ਨਹੀਂ ਸਰਕਾਰ ਬਣਾਈ ਸੀ? ਚਾਵਾਂ ਨਾਲ ਬਣਾਈ ਸੀ, ਪਰ ਅਸੀਂ ਵੋਟਾਂ ਇਸੇ ਕਰਕੇ ਪਾਈਆਂ ਨੇ ਵੀ ਸਾਡਾ ਕੁਛ ਇਹ ਸਰਕਾਰ ਸਹਾਇਤਾ ਕਰੂਗੀ, ਪਰ ਇਹ ਸਰਕਾਰ ਤਾਂ ਸਾਡੇ ਕਹਿੰਦੇ ਦੇਖ ਹੀ ਨਹੀਂ ਰਹੀ। ਬਦਲਾਓ ਤਾਂ ਫਿਰ ਉਹਦਾ ਕਹਿੰਦਾ ਰੰਗਲਾ ਪੰਜਾਬ ਬਣਾਤਾ। ਬਣ ਗਿਆ ਰੰਗਲਾ ਪੰਜਾਬ? ਕਿੱਥੇ ਬਣਿਆ ਹੈਗਾ? ਇਹ ਸਰਕਾਰ ਲੋਕਾਂ ਦੇ ਮੂੰਹਾਂ ਤੋਂ ਲੈ ਗਈ, ਇਹਨੂੰ ਵੋਟ ਨਹੀਂ ਕੋਈ ਦਿੰਦਾ ਹੈਗਾ ਕਿਸੇ ਨੂੰ। ਗਰੀਬੀ ਅੱਤੋਂ ਵੱਧ, ਰੁਜ਼ਗਾਰ ਕੋਈ ਹੈ ਨਹੀਂ, ਇਹ ਜਿੱਥੇ ਉਰੇ ਅਸੀਂ ਦੇਖਦੇ ਸਮੇਂ ਕੁਛ ਸਮਾਂ ਪਹਿਲਾਂ ਉਰੇ 2-4 ਸਾਈਕਲ ਟਾਵੇਂ ਸਾਈਕਲ ਮਿਲੇ ਹੁੰਦੇ ਸੀ, ਜਿਹੜੇ ਵਿਚਾਰੇ ਜ਼ਿਆਦਾ ਬਜ਼ੁਰਗ ਹੁੰਦੇ ਜਿਨ੍ਹਾਂ ਨੂੰ ਘੱਟ ਰੁਜ਼ਗਾਰ ਮਿਲਦਾ ਸੀ ਉਹ ਉਰੇ ਰਹਿ ਜਾਂਦੇ ਸੀ, ਅਦਰਵਾਈਜ਼ ਉਰੇ ਸੈਂਕੜੇ ਹਿਸਾਬ ਨਾਲ ਹੁਣ ਮਜ਼ਦੂਰ ਖੜ੍ਹੇ ਨੇ। ਕੈਮਰਾਮੈਨ ਪ੍ਰਿੰਸ ਦੇ ਨਾਲ ਇਕਬਾਲ ਸਿੰਘ ਫਗੂਲਾ, D5 ਚੈਨਲ ਪੰਜਾਬੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ, ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।